ਤਾਂ ਦੋਸਤੋ ਅੱਜ ਆਪਾਂ ਆਪਣੇ ਆਪ ਦੇ ਬਾਗ ਦੇ ਵਿੱਚ ਆਏ ਸੀ ਤੇ ਫਰੂਟ ਵੇਖ ਕੇ ਬਹੁਤ ਮਨ ਖੁਸ਼ ਹੋਇਆ ਵੀ ਜਿਹੜਾ ਪਿਛਲੇ ਸਾਲ ਸਾਡਾ ਨੁਕਸਾਨ ਹੋ ਗਿਆ ਸੀ ਟੈਂਪਰੇਚਰ ਪੈਣ ਦੇ ਨਾਲ ਫਰੂਟ ਦੇ ਉੱਤੇ ਫੁੱਲ ਦੇ ਉੱਤੇ ਤੇ ਉਹ ਐਤਕੀ ਮੈਨੂੰ ਲੱਗਦਾ ਹੈ ਵੀ ਮੁੱਲ ਸਾਡਾ ਪਿਛਲੇ ਸਾਲ ਵਾਲਾ ਵੀ ਸਾਡਾ ਬਾਗ ਮੋੜੂਗਾ ਕਿਉਂਕਿ ਬਹੁਤ ਜ਼ਿਆਦਾ ਐਤਕੀ ਫਰੂਟ ਆਇਆ ਤੇ ਸਾਡੀ ਜਿਹੜੀ ਇਹ ਪੂਰੀ ਵੀਡੀਓ ਕੱਲ ਨੂੰ ਸਾਡੇ ਫੇਸਬੁੱਕ ਤੇ YouTube ਤੇ ਆਪਾਂ ਵੀਡੀਓ ਪੂਰੀ ਪਾਵਾਂਗੇ ਤੇ ਤੁਸੀਂ ਪੂਰੀ ਵੀਡੀਓ ਸਾਡੀ ਜ਼ਰੂਰ ਦੇਖੋ ਜੇ ਤੇ ਦੇਖ ਕੇ ਜ਼ਰੂਰ ਦੱਸਿਓ ਜੇ ਵੀ ਸਾਡੀ ਵੀਡੀਓ ਕਿੱਦਾਂ ਲੱਗੀ।